ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਜੀ ਕੁਝ ਕਵਿਤਾਵਾਂ, ਜੇ ਚੰਗੀਆਂ ਲੱਗਣ ਤਾਂ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਕਰਮਜੀਤ ਸਿੰਘ ਧਾਰੀਵਾਲ ਮੇਰੇ ਨਾਂ 'ਤੇ ਚੈਨਲ ਆ। ਹਾਂ ਸੁਣੋ ਜੀ। ਨਾ ਕਰ ਰੋਸਾ ਮੂੜ ਮਨਾ ਜੋ ਗੁਜ਼ਰ ਗਿਆ, ਕੋਈ ਨਵੀਂ ਰੋਸ਼ਨੀ ਆਉਣੀ ਤਾਂਹੀਓ ਉਜੜ ਗਿਆ। ਲਾਲ ਰੰਗ ਲੈ ਸੂਰਜ ਚੜ੍ਹਦਾ ਲਹਿੰਦਾ ਏ, ਅਸਮਾਨੀ ਰੰਗ ਨਾ ਕਦੇ ਵੀ ਹੋਂਦ ਮੁਕਾਉਂਦਾ ਏ। ਹਰਾ ਰੰਗ ਵੀ ਸੋਹਣਾ ਚਿੰਨ ਬਹਾਰ ਦਾ, ਰੰਗ ਕੇਸਰੀ ਜੇਤੂ ਕਦੇ ਨਾ ਹਾਰਦਾ। ਚਿੱਟੇ ਕਾਲੇ ਦਿਨ ਵੀ ਸੱਜਣਾ ਆਵਣਗੇ, ਨਵੇਂ ਦਿਨ ਤਾਂ ਆਉਣੇ ਪੁਰਾਣੇ ਜਾਵਣਗੇ, ਨਵੇਂ ਦਿਨ ਤਾਂ ਆਉਣੇ ਪੁਰਾਣੇ ਜਾਵਣਗੇ। ਆ ਜਾ ਸੁਣ ਦੋ ਗਜ਼ਬ ਦੀਆਂ ਗੱਲਾਂ, ਕਰੀਏ ਬੈਠ ਦੋ ਅਦਬ ਦੀਆਂ ਗੱਲਾਂ। ਦਿਨ ਤਾਂ ਚੰਦਰਾ ਢਲਣ ਨੂੰ ਫਿਰਦਾ, ਵਕਤ ਵੀ ਕਾਹਲਾ ਚੱਲਣ ਨੂੰ ਫਿਰਦਾ। ਦਿਨ ਦੀ ਲਾਲੀ ਸਦਾ ਨਾ ਰਹਿੰਦੀ, ਉਮਰ ਵੀ ਰਹਿੰਦੀ ਹਰ ਦਮ ਢਹਿੰਦੀ। ਜੋਤ ਨੈਣਾਂ ਦੀ ਮੁੱਕਣ ਨੂੰ ਭਾਰੀ, ਬਹੁਤੀ ਨਾ ਇੱਥੇ ਨਿਭਦੀ ਜਾਰੀ। ਮੱਠੀ ਹੋ ਰਹੀ ਨਬਜ਼ ਦੀਆਂ ਗੱਲਾਂ, ਕਰੀਏ ਬੈਠ ਦੋ ਅਦਬ ਦੀਆਂ ਗੱਲਾਂ, ਕਰੀਏ ਬੈਠ ਦੋ ਅਦਬ ਦੀਆਂ ਗੱਲਾਂ। ਜੋ ਮਹਿਲ ਉਸਰਦਾ ਯਾਦਾਂ ਦਾ, ਇੱਕ ਦਿਨ ਤਾਂ ਬੀਬਾ ਢਹਿ ਜਾਣਾ। ਅੱਜ ਵਿੱਚ ਸੁਰਖੀਆਂ ਆਉਂਦੇ ਹਾਂ, ਕੱਲ੍ਹ ਬੀਤੇ ਪੰਨੇ ਰਹਿ ਜਾਣਾ। ਅੱਜ ਬਨ ਹਕੀਕਤ ਜਿਉਂਦੇ ਹਾਂ, ਕੱਲ੍ਹ ਸੋਚਾਂ ਦੇ ਸੰਗ ਬਹਿ ਜਾਣਾ। ਅੱਜ ਪੱਤੇ ਹਰੇ ਨੇ ਸੱਜਣਾ ਵੇ, ਕੱਲ੍ਹ ਹਵਾ ਨਾ ਸੁੱਕੇ ਬਹਿ ਜਾਣਾ। ਕਿਤੇ ਜਾਣ ਨਾਲ ਕੁਝ ਜਾਣਾ ਨਹੀਂ, ਕਿਤੇ ਸਭ ਕੁਝ ਲੁੱਟ ਕੇ ਲੈ ਜਾਣਾ, ਕਿਤੇ ਸਭ ਕੁਝ ਲੁੱਟ ਕੇ ਲੈ ਜਾਣਾ। ਕਿੱਥੇ ਹੈ ਮਨ? ਹੈ ਸੋਚਾਂ ਵਿੱਚ, ਮਨ ਹੈ ਵਿਚਾਰਾਂ ਵਿੱਚ, ਮਨ ਹੈ ਵਿਕਾਰਾਂ ਵਿੱਚ। ਇਹ ਦਿਲ ਕਿੱਥੇ ਹੈ? ਦਿਲ ਹੈ ਆਸਾਂ ਵਿੱਚ, ਦਿਲ ਹੈ ਉਮੰਗਾਂ ਵਿੱਚ, ਦਿਲ ਹੈ ਤਰੰਗਾਂ ਵਿੱਚ। ਇਹ ਦਿਮਾਗ ਕਿੱਥੇ ਹੈ? ਦਿਮਾਗ ਹੈ ਸਕੀਮਾਂ ਵੱਲ, ਦਿਮਾਗ ਹੈ ਨੋਟਾਂ ਵੱਲ, ਦਿਮਾਗ ਹੈ ਵੋਟਾਂ ਵੱਲ। ਇਹ ਰੂਹ ਕਿੱਥੇ ਹੈ? ਰੂਹ ਹੈ ਰੱਬ ਵੱਲ, ਰੂਹ ਹੈ ਜੱਗ ਵੱਲ, ਰੂਹ ਹੈ ਸਭ ਵੱਲ। ਲੋੜ ਕੀ ਹੈ? ਲੋੜ ਹੈ ਪੜ੍ਹਨ ਦੀ, ਲੋੜ ਹੈ ਜੜਨ ਦੀ, ਲੋੜ ਹੈ ਕਰਨ ਦੀ। ਕੁਝ ਪਲ ਆ ਰਹੇ ਨੇ, ਕੁਝ ਜਾ ਰਹੇ ਨੇ, ਵਕਤ ਦੇ ਪਹੀਏ ਇਹਨਾਂ ਨੂੰ ਖਾ ਰਹੇ ਨੇ। ਦਿਨ ਰਾਤ ਉਹੀ, ਪਰ ਬੰਦੇ ਲੁਕ ਜਾਣਗੇ। ਕੂੜੀਆਂ ਛਾਵਾਂ ਵਾਲੇ ਰੁੱਖ ਸੁੱਕ ਜਾਣਗੇ। ਅੱਜ ਭਾਵੇਂ ਹੋਰ, ਕੱਲ੍ਹ ਚਾਹ ਬਦਲ ਜਾਣਗੇ। ਜ਼ਿੰਦਗੀ ਤਾਂ ਚੱਲੂ, ਪਰ ਰਾਹ ਬਦਲ ਜਾਣਗੇ। ਬਿਰਹਾਂ ਦੇ ਨਾਲ ਹੀ ਇਹ ਜ਼ਿੰਦਗੀ ਹੈ ਤੁਰਦੀ, ਅੱਗੇ ਅੱਗੇ ਦੌੜੇ ਕਰਮਜੀਤ, ਪਿੱਛੇ ਨਹੀਂ ਜੇ ਮੁੜਦੀ, ਪਿੱਛੇ ਨਹੀਂ ਜੇ। ਇੱਕ ਲਾਸਟ ਕਵਿਤਾ ਜੀ। ਲੱਗਦਾ ਛੇਤੀ ਮੁੱਕ ਜਾਣੇ ਅਲਫਾਜ਼ ਤਕਦੀਰਾਂ ਦੇ, ਸੁੰਨੇ ਵਿਹੜੇ ਰਹਿਣਗੇ ਹੁਣ ਦਿਲ ਜਗੀਰਾਂ ਦੇ। ਨਾ ਵੰਝਲੀ ਦਿਲ ਨੂੰ ਭਾਵਣੀ, ਨਾ ਕਿਸੇ ਹੀਰਾਂ ਦੇ, ਨਿਸ਼ਾਨੇ ਵੀ ਹੁਣ ਭੁੱਲ ਗਏ ਮਿਰਜੇ ਦੇ ਤੀਰਾਂ ਦੇ। ਕਰ ਰਾਜੇ ਸਿੱਕੇ ਚੱਲਦੇ ਭਈ ਅੱਜ ਵਜ਼ੀਰਾਂ ਦੇ, ਨੈਣ ਨੂਣ ਸਮਝਾ ਲਓ ਕੋਈ ਮੁੱਲ ਨਾ ਨੀਰਾਂ ਦੇ। ਭਾਵੇਂ ਦਿਲ ਦੇ ਸਾਥੀ ਆਮਦੇ ਨਾ ਆਉਂਦੇ ਪੀੜਾਂ ਦੇ, ਭਾਵੇਂ ਦਿਲ ਦੇ ਸਾਥੀ ਆਮਦੇ ਨਾ ਆਉਂਦੇ ਪੀੜਾਂ ਦੇ। ਸਤਿ ਸ਼੍ਰੀ ਅਕਾਲ ਜੀ।